ਕਹਿੰਦੇ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਤੇਸੀ। ਬਦਲਾਵ ਤਾਂ ਜੱਚਦਾ ਜਦੋਂ MLA ਦੇ ਘਰ ਲੱਗਣ ਸਰਕਾਰੀ AC। ਤੇ ਮੇਰੇ ਵੀਰੋ, ਆ ਨਵਾਂ ਬਦਲਾਵ ਆਇਆ, ਮੋਗੇ ਦੀ MLA ਅਮਨਦੀਪ ਕੌਰ, ਜਿਸ ਨੇ ਸਰਕਾਰੀ ਹਸਪਤਾਲ ਜਿਹਦੇ ਵਿੱਚ ਗਰੀਬ ਲੋਕ ਆਪਣਾ ਇਲਾਜ ਕਰਨ ਲਈ ਆਉਂਦੇ ਆ, ਗਰਮੀ ਦੇ ਜੂਨ ਦੇ ਮਹੀਨੇ ਦੇ ਵਿੱਚ ਉਹ ਸਰਕਾਰੀ 3 AC ਪੁੱਟ ਕੇ ਤੇ ਆਪਣੇ ਘਰ ਲਵਾ ਲਏ। ਤੇ ਉੱਥੇ ਇੱਕ ਫਰਿੱਜ ਪਿਆ ਸੀ ਜਿਹਦੇ ਵਿੱਚ ਟੀਕੇ ਰੱਖੇ ਜਾਂਦੇ ਸੀ, ਇੰਜੈਕਸ਼ਨ ਰੱਖੇ ਜਾਂਦੇ ਸੀ, ਤੇ ਚੁੱਕ ਕੇ AC ਵੀ ਆਪਣੇ ਘਰ ਲੈ ਗਈ। ਪਹਿਲੀ ਵਾਰ ਇਹੋ ਜਿਹਾ ਬਦਲਾਅ ਵੇਖਿਆ ਪੰਜਾਬ ਦੇ ਵਿੱਚ। ਇਹਨਾਂ ਦੇ MLA, ਆਮ ਆਦਮੀ ਪਾਰਟੀ ਦੇ MLA ਇਸ ਕਦਰ ਗਿਰ ਜਾਣਗੇ, ਇਹ ਕਦੀ ਕਿਸੇ ਨੇ ਸੋਚਿਆ ਨਹੀਂ ਸੀ। ਪੰਜਾਬ ਦੇ ਲੋਕ ਇਹਦਾ ਜਵਾਬ ਦੇਣਗੇ ਹੁਣ 2024 'ਚ।